22 डेड बॉडी शमशान घाट के बाहर जो कच्ची जगह है उसमें जल रही हैं। ये देखिए लाइन लगा के बाकी कुछ जल चुकी हैं, कुछ की तैयारी चल रही है। कोरोना की इतनी लाशें आ रही हैं, इन्हें गिनना तक मुश्किल हो गया है। कि परिवार में वो बच्चा है और माँ बाप दोनों अंधे, माँ बाप दोनों अंधे। दिल्ली का एक शमशान घाट। ठंडे सिव्या चो एक व्यक्ति लकड़ा चुक ढेर लगाई जाता है, मानो लकड़ा चोरी कर रहा हो। शमशान घाट च किसी नूं दाग देने लई पहुंचे एक व्यक्ति जतिंदर सिंह शेंटी की नज़र उस उपर पई। मन च विचार आया, शमशान चो भी कोई चोरी कर सकता है, वह भी ठंडे सिव्या दियां लकड़ां। व्यक्ति नूं पिछों जा तरिया ते जद पुछया कि क्यों, तां उस हंजू भरियां अखां नाल कुरला के दस्या कि उहदे बच्चे की मौत हो गई, बच्चे का संस्कार करन जोगे पैसे है नहीं। जवाब सुन जतिंदर सिंह शेंटी की धा निकल गई ते मन ते अजिही छाप छड्डी गई जिसने अगले 25 साल उन्हां नूं लवारिस लाशां जां लोड़वंद परिवारां नूं अपने प्यारियां का पूरे आदर सत्कार संस्कार करन लई प्रेरी रख्या। शहीद भगत सिंह सेवा दल की जथेबंदी अधीन अपने साथियों 17 शमशान घाटा की सेवा लई कोविड तो पहला करीबन 47,000 संस्कार करवाए। महामारी दौरान जदों घर वाले भी अपने प्यारियां नूं हाथ लगा के राजी नहीं सी, उन्होंने 4,280 संस्कार करवाए। लोगों की मदद लई 100 तो भी वध वार खूनदान किया। संगत की मदद नाल लोकाई की सेवा लई 26 एंबूलेंसां का प्रबंध किया। जतिंदर सिंह शेंटी होरां दी अणथक लगन, दृढ़ता ते लोकाई लई सांझीवालता दे सुनेहे पहुँचाउण लई साल 2021 विच भारत सरकार ने उन्हां नूं समाज सेवा लई पद्म श्री सम्मान नाल नवाजिया। वह कीड़ी चीज़ है जो हमेशा उन्हां नूं लोकाई की निरंतर सेवा लई कारजशील रखती है। कबीर, गर्व ना कीजे ऊंचा देख आवाज, आज कल बोए लेटना उपर जावे घास। असीं मर जाणा है या दफनाए जावांगे या साड़ देने हैं, मुड़ के उत्ते घा जम जानी है, किसी ने नहीं पुछना। तो जब तक सह हैगा आपां सेवा करिए, दब के करिए। और ये मौका वाहिगुरू ने सानूं दिता पैंडमिक दे विच, पहले वारे च दूजे वारे च। ये पता नहीं गुरु तेग बहादुर साहब ने साडे कोल किवें कम कराया, हिम्मत कित्थों आई, मैनूं नहीं समझ आउंदा। अज वी मैं किसे घरे पानी दी बाल्टी नहीं चक्की, उत्थे मैं 80-80 किलो लकड़ क्विंटल लकड़ चक के उपरे मारदा सी। ते इक दिन च 150 डेड बॉडी आउंदियां सी साडे शमशान घाट च, जिहदे च 50-60 मैं अपने हत्थी करदा सी। लकड़ वी लगानी, अग वी लानी, फुल वी चकणे, बाडी नूं वी चकणा। पता नहीं जी कित्थों हिम्मत आई है, ते रब ही जाणदा उहने कित्थों मारे ने सानूं। इस काबिल बना दिता कि मैं, मेरी टीम, मेरे वारियर, मेरे बच्चे दिन रात सब कुछ भुल गए जी, सब कुछ भुल गए। बस एक ही मोटी सी कि अज वाहिगुरु ने मौका दिता है। इन्ना बुरा समय आया है, एक एक घर चो चार चार लाशा चुकिया सी, असी कुछ नहीं किया जी। सच गल ये है कि वाहिगुरु ने कराया जी। थैंक यू। COVID-19 दे टाइम दे विच तां बहुत लाशां उत्थे देखियां, तुसीं भी तुहाडे परिवार ने तुहानूं जतिंदर जी कहा नहीं कि तुसीं इह काम ना करो? मैं भी जदों 25-26 साल तों लग्गा वां ते पहले मेरी माता जी ने बहुत सहयोग किया मैनूं। उह अक्सर मैनूं कहिंदे सी कि बेटा हुण काम शुरू कीता बंद नहीं करना, ते इक काम करदिआं हंकार नहीं आना चाहिदा तेरे अंदर। तूं ना सोची कि तूं कर रहा है, वाहिगुरू सच्चे पातशाह आप करा रहा। मुड़ के मेरी मिसिज ने बहुत सहयोग दिता। अच्छा, रब की करनी कि बच्चे भी मेरे सुभाव समझ गए कि बाप साडा जिहड़ा पिछे मुड़न वाला है नहीं है,
छोटा बेटा मेरा जोरजीत सिंह लंदन तो डिजास्टर मैनेजमेंट की मास्टर करके आया जी, उन्हें बहुत नॉलेज है इस चीज की डिजास्टर मैनेजमेंट की। जो दूजा पेंडेमिक आया बड़ा खतरनाक आया, जो 150-150 लाशा रोज आ रही थी, मैं अपने घरे महाराज का प्रकाश साढ़े प्रकाश है, मैं मिसी नू कहना का देख बनाओ सर सवेरे, कहने की हो गया असि तो सारे बीमार पे हाँ, मैं क्या देख बढ़ाओ अरदास करनी है। उन्होंने सोचा कि अज साड़ी देह अरोपा की अरदास होनी है। मैं अरदास खुद की जी, मैं असि डेली साढ़े घर प्रकाश है महाराज का अरदास करनी करनी है। मैं अरदास की, मैं क्या साहिब गुरु तेग बहादुर साहब गुरु गोबिंद सिंह महाराज तुसी जीवन बख्शा सी सेवा करना से जी करते रहे हैं कर रहे हैं, अज मैं घर छड़ के जा रहा और मैं वापस उद ही आवांगा, या तो मैं मर के आवांगा या फिर मैं करोना मार के आवांगा, मैं शमशान घाट तो वापस नहीं आवांगा, मैं घर रह के नहीं मरना। को फौजी जरा होंगे घर मर जाए तो शहीद नहीं कहलांदा, वो सीमा पे लड़दा होया बॉर्डर पे मर जाए तो शहीद होंगे। इस तरीके 25 साल तो सेवा कर रहे हैं, अज बड़ी औखी घड़ी आई है मानवता से, जी असि घरे घरे तो दुनिया मर रही है सो के, जो असि भी सो के घरे मर गए तो सानू किन्ने याद करना भी शहीद भगत सिंह सेवादुर्ग सीगा जितेंद्र सिंह शंटी सीगा। अरदास करके जी मैं चला गया जी, फिर मैं 22 दिन घर नहीं आया जी, मैं एम्बुलेंस ही सौंदा सी, रोटी भी मैं शायद 20 दिन च मैंने लगता 1 दिन भी रोटी नहीं खाधी होनी, मैं कहीं फ्रूट खा लड़ा कहीं जूस पी लड़ा इदा चलता रहा जी, बाजार बंद सी, पानी भी कई बार नहीं मिलता सी, दुकाना वाले सी जिसे गड्डी रोकते सी एम्बुलेंस लोग दुकाना बंद कर लेंगे सी, करोना वाले आ गए करोना वाले आ गए, बस पता नहीं शक्ति कितों आई है जी। और घर वाले ने बहुत सहयोग दिता जी, रियली मैं अपने वॉरियर जड़े ने मेरे सेवा दल के ड्राइवर जड़े ने मेरे बच्चे ने शमशान घाट के काम करने वाले मेरे वॉरियर ने, मैं सारे सैल्यूट करना वा जिन्होंने शहीद भगत सिंह सेवा दल की शान उच्चा किया, मेरी पग न उच्चा किया। अज दुनिया के नाम शहीद भगत सिंह सेवा दल का, और राष्ट्रपति ने बुला के सानू पद्म श्री अवार्ड दिता है, ये सारा शुक्राना गुरु तेग बहादुर साहब का। तुसी ब्लड डोनेट भी बहुत बार किया, तुहाडा नाम डोनर सिंह भी हैगा, ओदे बारे भी जिक्र करो प्लीज। बस बचपन च होया कि मेरे गुआंढ एक कपूर साहब रहिंदे सी, उन्हां दा हार्ट दा ऑपरेशन सी, मैं हैगा सी 18 साल का, ते उन्हां दी मिसी आई साडे घरे, मेरी मम्मी अगे रोण लग गई कहिंदी इन्हां नूं ब्लड नहीं मिल रहा ए बी पॉजिटिव, ਤੁਸੀਂ ਕੋਸ਼ਿਸ਼ ਕਰੋ ਆਪਣੇ ਬੱਚੇ ਨੂੰ ਕਿਸੇ ਨੂੰ ਕਹੋ, ਤੇ ਮੇਰੀ ਮਾਂ ਕਹਿੰਦੀ ਨਹੀਂ ਨਹੀਂ ਮੇਰੇ ਬੇਟੇ ਨੂੰ ਲੈ ਜਾਓ, ਕਹਿੰਦਾ ਵੀ ਏ ਬੀ ਪੋਜ਼ਿਟਿਵ ਹੈ, ਤੇ ਮੈਂ 18 ਸਾਲ ਦੀ ਉਮਰ ਬਲੱਡ ਡੋਨੇਟ ਕੀਤਾ, ਮੈਨੂੰ ਆਪਣਿਆਂ ਨੂੰ ਬੜਾ ਅੱਛਾ ਲੱਗਾ। ਤੇ ਜਦੋਂ ਕਪੂਰ ਸਾਹਿਬ ਕਿਤੇ ਵੀ ਮਿਲਦੇ ਸੀ ਸਮਾਜ 'ਚ ਫੰਕਸ਼ਨ 'ਚ, ਉਹ ਸਾਰਿਆਂ ਦੇ ਸਾਹਮਣੇ ਇੱਕੋ ਗੱਲ ਕਹਿੰਦੇ ਸੀ ਕਿ ਮੈਂ ਤੇ ਸ਼ੰਟੀ ਦੇ ਖੂਨ ਨਾਲ ਜਿੰਦਾ ਹੈਗਾ ਵਾ, ਸ਼ੰਟੀ ਦੇ ਖੂਨ ਨਾਲ ਜਿੰਦਾ ਵਾ। ਉਹ ਮੇਰੇ ਦਿਮਾਗ 'ਚ ਗੱਲ ਬੈਠ ਗਈ ਯਾਰ, ਇਹ ਖੂਨ ਦਾ ਇੰਨਾ ਵੱਡਾ ਮਹੱਤਵ ਹੈਗਾ, ਤੇ ਮੈਂ ਰੈਗੂਲਰ ਕਰਨਾ ਸ਼ੁਰੂ ਕਰਤਾ ਜੀ, ਤੇ ਮੈਨੂੰ ਪਤਾ ਹੀ ਨਹੀਂ ਲੱਗਾ ਮੇਰੀ ਸੈਂਚਰੀ ਹੋ ਗਈ। 2019 ਦੇ ਵਿੱਚ ਮੈਨੂੰ ਫੋਨ ਆਇਆ ਸੈਂਟਰ ਗੌਰਮੈਂਟ ਤੋਂ ਤੇ ਦਿੱਲੀ ਗੌਰਮੈਂਟ ਤੋਂ ਕਿ ਤੁਹਾਨੂੰ ਅਸੀਂ ਅਵਾਰਡ ਦੇਣਾ ਹੈ, ਬਰੇਵਰੀ ਅਵਾਰਡ, ਤੇ ਉਹਦਾ ਨਾਂ ਹੈ ਡੋਨਰ ਸਿੰਘ। ਤੇ ਇੰਨੇ ਨੂੰ ਮੈਨੂੰ ਵਰਲਡ ਬੁੱਕ ਆਫ ਰਿਕਾਰਡ ਤੋਂ ਫੋਨ ਆ ਗਿਆ, ਕਹਿੰਦੇ ਅਸੀਂ ਤੁਹਾਡਾ ਨਾਮ ਵਰਲਡ ਬੁੱਕ ਆਫ ਰਿਕਾਰਡ 'ਚ ਪਾਉਣਾ ਹੈ। 100 ਵਾਰ ਤੁਸੀਂ ਬਲੱਡ ਡੋਨੇਟ ਕੀਤਾ 2019 'ਚ ਮੇਰੀ ਸੈਂਚਰੀ, ਮੇਰਾ 103 ਵਾਰ ਹੈ ਜੀ। ਅੱਛਾ, 103 ਵਾਰ ਹੋ ਗਿਆ, ਓਕੇ। ਜਤਿੰਦਰ ਜੀ, ਜਿਹੜਾ ਕੰਮ ਤੁਸੀਂ ਕਰ ਰਹੇ ਹੋ, ਇਹ ਕੰਮ ਕਰਨ ਵਾਸਤੇ ਨਾ ਬਹੁਤ ਇਨਸਾਨੀਅਤ ਹੋਣੀ ਬਹੁਤ ਜ਼ਰੂਰੀ ਹੈ, ਹੈ ਨਾ? ਪਰ ਇਹਦਾ ਦੂਜਾ ਪੱਖ ਦੇਖਿਆ ਜਾਵੇ ਤਾਂ ਤੁਸੀਂ ਇਨਸਾਨੀਅਤ ਨੂੰ ਸ਼ਰਮਸਾਰ ਹੁੰਦੇ ਵੀ ਦੇਖਿਆ ਹੋਣਾ, ਪਰਿਵਾਰ ਵਾਲੇ ਹੀ ਆਪਣੇ ਪਰਿਵਾਰ ਵਾਲੇ ਦੀ ਲਾਸ਼ ਨੂੰ ਹੱਥ ਲਗਾਉਣ ਨੂੰ ਤਿਆਰ ਨਹੀਂ ਹੋਣੇ। ਕੋਈ ਇਹੋ ਜਿਹੀ ਘਟਨਾ ਤੁਹਾਡੇ ਜ਼ਿਹਨ ਦੇ ਵਿੱਚ ਹੋਵੇ ਜਿਹੜੀ ਤੁਸੀਂ ਸਾਨੂੰ ਦੱਸਣਾ ਚਾਹੁੰਦੇ ਹੋ? ਦੇਖੋ, ਤੁਸੀਂ ਜਿਹੜੀ ਗੱਲ ਕਰ ਰਹੇ ਹੋ ਉਹ ਜੋ ਤੁਸੀਂ ਟੀਵੀ 'ਚ ਦੇਖਿਆ, ਜੋ ਨਿਊਜ਼ 'ਚ ਸੁਣਿਆ ਉਹ ਕਰ ਰਹੇ ਹੋ। ਮੈਂ 22 ਘੰਟੇ ਸ਼ਮਸ਼ਾਨ ਘਾਟ ਦੇ ਅੰਦਰ ਪਰ ਡੇ ਰਿਹਾ ਵਾਂ, ਔਰ 22 ਦਿਨ ਮੈਂ ਆਪਣੀ ਐਂਬੂਲੈਂਸ ਵੀ ਸੁੱਤਾ ਵਾਂ, ਕਿਉਂਕਿ ਮੇਰੇ ਘਰ ਦੇ ਦੁਬਾਰਾ ਪੋਜ਼ਿਟਿਵ ਹੋ ਗਏ ਸੀ, ਔਰ ਮੈਂ ਉਸ ਵੇਲੇ ਬਚ ਗਿਆ। ਪਹਿਲੀ ਵਾਰ ਮੈਂ ਵੀ ਹੋ ਗਿਆ ਸੀ, ਮੈਂ ਖੁਦ ਹੀ ਮਰਦਾ ਮਰਦਾ ਬਚਿਆ, ਮੇਰਾ ਇੱਕ ਡਰਾਈਵਰ ਮਰ ਗਿਆ, ਔਰ ਮੇਰੇ ਬੇਟੇ ਦੋਨੋਂ ਮਨੀਸ਼ ਜੋਤ ਮੇਰੀ ਮਿਸਿਜ਼ ਮਨਜੀਤ ਸਾਰਿਆਂ ਨੇ ਮੈਨੂੰ ਬਹੁਤ ਕੋਪਰੇਟ ਕੀਤਾ। ਲੇਕਿਨ ਜਿੱਥੇ ਤੱਕ ਤੁਸੀਂ ਗੱਲ ਕੀਤੀ ਸ਼ਰਮਸਾਰ ਹੋਣ ਦੀ, ਮਾਨਵਤਾ ਦੀ, ਜੋ ਮੈਂ ਦੇਖਿਆ ਮੈਨੂੰ ਨਫ਼ਰਤ ਹੋ ਗਈ ਹੈ ਦੁਨੀਆ ਤੋਂ। ਜੋ ਗੁਰਬਾਣੀ ਵਿੱਚ ਲਿਖਿਆ ਸੀ, ਸੁਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੇ,
ਵਿਪਤ ਭਰੀ ਸਭੀ ਸੰਚਾਰਿਤ ਕੋ ਨਾ ਆਵਤ ਨੇਰੇ। ਮੈਂ ਦੇਖਿਆ ਜੀ ਕਿ ਪਿਓ ਦੀ ਲਾਸ਼ ਸਾਹਮਣੇ ਪਈ ਹੈ, ਬੱਚਿਆਂ ਨੇ ਹੱਥ ਲਾਉਣ ਤੋਂ ਮਨਾ ਕਰਤਾ, ਜਨਾਨੀ ਨੇ ਮੱਥਾ ਟੇਕਣ ਤੋਂ ਮਨਾ ਕਰਤਾ, ਲੇਕਿਨ ਜਦੋਂ ਆਪਾਂ ਲਾਸ਼ ਲੈ ਕੇ ਜਾ ਰਹੇ ਹੁੰਦੇ ਸੀ ਚੌਥੇ ਮਹੱਲੇ ਤੋਂ ਲਾ ਕੇ ਥੱਲੇ ਲਿਆਉਣੀ, ਰੋਜ਼ ਦੀ 40-50 ਡੈਡ ਬੋਡੀ ਘਰੋਂ ਚੁੱਕਣੀ, ਕੋਈ ਆ ਕੇ ਆਪਣੇ ਬੱਚਾ ਮਾਂ ਪਿਓ ਦੇ ਮਾਂ ਦੀ ਹਵਾਲੀਆਂ ਲਾ ਰਿਹਾ ਸੀ, ਕੋਈ ਪਿਓ ਦੀ ਅੰਗੂਠੀ ਲਾ ਰਿਹਾ ਸੀ, ਕੋਈ ਪ੍ਰੋਪਰਟੀ ਦੇ ਕਾਗਜ਼ਾਂ ਦੇ ਅੰਗੂਠੇ ਲਵਾ ਰਿਹਾ ਸੀ, ਕੋਈ ਚਾਬੀਆਂ ਕੱਢ ਕੇ ਲੈ ਗਿਆ, ਕੋਈ ਮੋਬਾਈਲ ਕੱਢ ਕੇ ਲੈ ਗਿਆ। ਸਾਰੇ ਕਰਮ ਮੈਂ ਆਪਣੇ ਅੱਖੀ ਦੇਖੇ ਆ ਜੀ, ਔਰ ਜੋ ਲਿਖਿਆ ਸੀ ਗੁਰਬਾਣੀ ਚ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਸੁਖ ਚ ਹੋਈ ਸਭ ਲਾਗੇ, ਕਿਆ ਦਾਰਾ ਕਿਆ ਮੀਤ, ਇਹ ਮੈਂ ਆਪਣੇ ਅੱਖੀ ਦੇਖਿਆ ਜੀ, ਬਹੁਤ ਵੱਡੀ ਜਲਾਲਤ ਦੇਖੀ ਜੀ। ਐਂਬੂਲੈਂਸ ਪਾਇਲਟ ਪ੍ਰੋਜੈਕਟ ਵੀ ਸ਼ੁਰੂ ਕੀਤਾ ਜੀ, ਉਹਦੇ ਬਾਰੇ ਵੀ ਸਾਨੂੰ ਪਲੀਜ਼ ਡਿਟੇਲ ਦੇ ਵਿੱਚ ਦੱਸੋ, ਕੀ ਹੈ ਇਹ ਐਂਬੂਲੈਂਸ ਪਾਇਲਟ ਪ੍ਰੋਜੈਕਟ? ਪਹਿਲੇ ਤਾਂ ਤੁਹਾਨੂੰ ਮੈਂ ਦੱਸਦਾ ਕਿ 26 ਸਾਲ ਤੋਂ, ਕਿਉਂਕਿ ਜਦੋਂ ਪਹਿਲੀ ਐਂਬੂਲੈਂਸ ਪਾਈ ਸੀ ਤੇ ਮੈਂ ਪੈਸੇ ਨਹੀਂ ਹੈਗੇ ਸੀ ਮੇਰੇ ਕੋਲ, ਮੈਂ ਬੜੀ ਗਰੀਬੀ ਤੇ ਆਪਣਾ ਜੀਵਨ ਸ਼ੁਰੂ ਕੀਤਾ ਸੀ, ਸੜਕ ਤੇ ਬਹਿ ਕੇ ਮੈਂ ਆਪਣਾ ਕਾਰੋਬਾਰ ਸ਼ੁਰੂ ਕੀਤਾ ਸੀ, ਪਟੜੀ ਤੇ ਬੈਠ ਕੇ। ਵਾਹਿਗੁਰੂ ਨੇ ਬਖਸ਼ਿਸ਼ ਕਰਤੀ, ਕਾਰ ਲੱਲੀ ਪੁਰਾਣੀ ਜੀ, ਤੇ ਜਦੋਂ ਮੇਰਾ ਐਂਬੂਲੈਂਸ ਬਣਾਉਣ ਦਾ ਮਨ ਕੀਤਾ, ਡੈਡ ਬੋਡੀ ਵਾਲੀ ਗੱਡੀ, ਮੈਂ ਆਪਣੀ ਕਾਰ ਵੇਚ ਕੇ ਇੱਕ ਪੁਰਾਣੀ ਐਂਬੂਲੈਂਸ ਲੈ ਲਈ 50-60 ਹਜ਼ਾਰ ਰੁਪਏ ਦੀ। ਅੱਜ ਤੱਕ 26 ਸਾਲ ਹੋ ਗਏ ਮੈਂ ਐਂਬੂਲੈਂਸ ਹੀ ਚੱਲਦਾ ਜੀ, ਆਪਣੀ ਪਰਸਨਲ ਕਾਰ ਨਹੀਂ ਰੱਖੀ ਹੋਈ ਜੀ ਕੋਈ ਵੀ, 24 ਘੰਟੇ ਮੈਂ ਐਂਬੂਲੈਂਸ ਹੀ ਜਾਂਦਾ ਵਾਂ, ਰਸਤੇ ਚੱਲਦੇ ਕੋਈ ਮੈਨੂੰ ਪੇਸ਼ੈਂਟ ਮਿਲ ਜਾਏ, ਐਕਸੀਡੈਂਟਲ ਕੇਸ ਮਿਲ ਜਾਏ, ਡੈਡ ਬੋਡੀ ਮਿਲ ਜਾਏ, ਮੇਰੀ ਗੱਡੀ 'ਚ ਆਕਸੀਜਨ ਤੋਂ ਲੈ ਕੇ ਅਤੇ ਕਫਰ ਤੱਕ ਸਭ ਕੁਝ ਹੁੰਦਾ ਜੀ, ਨਾਲ ਰੱਖਣੇ ਆ ਜੀ। ਅਤੇ ਐਂਬੂਲੈਂਸ ਪਾਇਲਟ ਜਿਹੜੀ ਹੈ, ਇਹ ਪ੍ਰੋਜੈਕਟ ਮੇਰੇ ਦਿਮਾਗ 'ਚ ਤਾਂ ਆਇਆ ਕਿ ਕਈ ਵਾਰੀ ਮੈਂ ਦੇਖਦਾ ਸੀ ਕਿ ਮੈਂ ਤਾਂ ਖਾਲੀ ਜਾ ਰਿਹਾ, ਪਰ ਨਾਲੋ ਇੱਕ ਐਂਬੂਲੈਂਸ ਜਾ ਰਹੀ, ਉਹ ਭੀੜ 'ਚ ਫਸੀ ਹੋਈ ਆ, ਲੋਕੀ ਰਸਤਾ ਨਹੀਂ ਦਿੰਦੇ, ਤੇ ਮੈਂ ਉਹਦੇ ਅੱਗੇ ਆਪਣੀ ਗੱਡੀ ਲਾ ਦਿੰਦਾ ਸੀ, ਮਾਈਕ ਚਾਲੂ ਕਰਕੇ ਵੀ ਹਟਾਓ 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 ਹਟਾਓ, ਤੇ ਉਹ ਹਟ ਜਾਂਦੇ ਸੀ ਲੋਕੀ ਵੀ। ਅਤੇ ਮੇਰੇ ਦਿਮਾਗ 'ਚ ਖਿਆਲ ਆਇਆ, ਯਾਰ VIPs ਨੂੰ ਪਾਇਲਟ ਮਿਲਦਾ ਹੈ, ਪੋਲੀਟੀਸ਼ੀਅਨ ਨੂੰ ਪਾਇਲਟ ਮਿਲਦਾ ਹੈ, ਬਿਊਰੋਕ੍ਰੇਟਸ ਨੂੰ ਪਾਇਲਟ ਮਿਲਦਾ ਹੈ, ਤੇ ਇੱਕ ਜਿਹੜਾ ਪੇਸ਼ੈਂਟ ਹੈ ਜਿਹਨੂੰ ਜਾਣ ਦੀ ਲੋੜ ਹੈ, ਟਾਈਮ ਬੜਾ ਘੱਟ ਹੈ, ਕਿਉਂ ਨਾ ਆਪਾਂ ਉਹਨੂੰ ਪਾਇਲਟ ਦਈਏ। ਸੋ ਮੈਂ ਪ੍ਰੋਜੈਕਟ ਸ਼ੁਰੂ ਕੀਤਾ, ਜਿਹੜੇ ਡੇਲੀ 2-3 ਜਗ੍ਹਾ ਮੇਰੇ ਪਾਇਲਟ ਦੀ ਲੋੜ ਪੈਂਦੀ ਹੈ, ਕਿਸੇ ਨੂੰ ਇੱਕ ਹਸਪਤਾਲ ਤੋਂ ਦੂਜੇ ਹਸਪਤਾਲ ਸ਼ਿਫਟ ਕਰਨਾ ਹੈ, ਕਿਸੇ ਨੂੰ ਰੋਡ ਐਕਸੀਡੈਂਟ ਤੋਂ ਚੁੱਕ ਕੇ ਸ਼ਿਫਟ ਕਰਨਾ ਹੈ। ਉਹ ਪ੍ਰੋਜੈਕਟ ਬਹੁਤ ਚੱਲ ਗਿਆ ਜੀ ਦਿੱਲੀ 'ਚ, ਮੇਰਾ ਅੱਜ ਬੜੀ ਡਿਮਾਂਡ ਹੈ ਉਹਦੀ, ਬੜੀ ਡਿਮਾਂਡ ਹੈ ਜੀ। ਜਤਿੰਦਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਜੁਆਇਨ ਕੀਤਾ, ਤੁਸੀਂ ਸਾਡੇ ਨਾਲ ਗੱਲਾਂ ਬਾਤਾਂ ਕੀਤੀਆਂ, ਤੁਸੀਂ ਐਂਡ ਦੇ ਵਿੱਚ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਸਾਡੇ ਲਿਸਨਰਸ ਨੂੰ? ਦੇਖੋ ਧੰਨਵਾਦ ਤੇ ਮੈਂ ਤੁਹਾਡਾ ਕਰਾਂਗਾ, ਤੁਸੀਂ ਸਰੀ ਤੱਕ ਮੈਨੂੰ ਪਹੁੰਚਾਇਆ, ਔਰ ਧੰਨਵਾਦ ਕਰਾਂਗਾ ਅਕਾਲ ਪੁਰਖ ਦਾ, 150 ਕਰੋੜ ਦੀ ਆਬਾਦੀ ਹੈ ਹਿੰਦੁਸਤਾਨ ਦੀ, ਜਿਹਦੇ ਵਿੱਚ 102 ਲੋਕਾਂ ਨੂੰ ਪਦਮ ਸ਼੍ਰੀ ਮਿਲਿਆ ਹੈ, ਤੇ ਉਹਦੇ 'ਚ ਇਕੱਲਾ ਪਗੜੀ ਵਾਲਾ ਸਿੱਖ ਜਤਿੰਦਰ ਸਿੰਘ ਸ਼ਾਂਟੀ ਹੈ, ਇਹ ਅਕਾਲ ਪੁਰਖ ਦੀ ਬਖਸ਼ਿਸ਼ ਹੋਈ ਹੈ। ਇਹ ਜੋ ਅਵਾਰਡ ਮਿਲਿਆ ਇਹ ਸ਼ਾਂਟੀ ਨੂੰ ਨਹੀਂ ਮਿਲਿਆ, ਇਹ ਸਿੱਖ ਕੌਮ ਨੂੰ ਮਿਲਿਆ, ਇਹ ਗੁਰੂ ਗੋਬਿੰਦ ਸਿੰਘ ਜੀ ਦੀ ਸੈਨਾ ਨੂੰ ਮਿਲਿਆ, ਇਹ ਸਾਡੀ ਪੱਗ ਨੂੰ ਮਿਲਿਆ, ਤੇ ਇਸ ਕਰਕੇ ਮੈਂ ਸੈਲਿਊਟ ਕਰਨਾ ਵਾ ਆਪਣੇ ਗੁਰੂਆਂ ਨੂੰ, ਅਕਾਲ ਪੁਰਖ ਦਾ ਧੰਨਵਾਦ ਕਰਨਾ, ਸ਼ੁਕਰਾਨਾ ਕਰਨਾ, ਔਰ ਭਾਰਤ ਸਰਕਾਰ ਦੇ ਰਾਸ਼ਟਰਪਤੀ ਦਾ, ਪ੍ਰਧਾਨ ਮੰਤਰੀ ਦਾ ਵੀ ਸ਼ੁਕਰਾਨਾ ਕਰਨਾ ਕਿ ਉਹਨਾਂ ਨੇ ਸਾਡੇ ਵੱਲ ਦੇਖਿਆ, ਗਰੀਬਾਂ ਵੱਲ। ਅਸੀਂ ਤਾਂ ਸ਼ਮਸ਼ਾਨ ਘਾਟ ਦਾ ਕੰਮ ਕਰਨ ਵਾਲੇ ਬੰਦੇ ਹਾਂ ਜੀ, ਸਾਡੀ ਇੰਨੀ ਔਕਾਤ ਨਹੀਂ ਸੀ ਕਿ ਅਸੀਂ ਰਾਸ਼ਟਰਪਤੀ ਤੱਕ ਪਹੁੰਚ ਸਕੀਏ, ਲੇਕਿਨ ਅੱਜ ਦੇਸ਼ਾਂ ਵਿਦੇਸ਼ਾਂ ਤੋਂ ਮੈਨੂੰ ਇੰਨਾ ਮੈਸੇਜ ਆ ਰਿਹਾ, ਇੰਨਾ ਕੋਈ ਅਮਰੀਕਾ ਬੁਲਾ ਰਿਹਾ ਮੈਨੂੰ, ਕੋਈ ਕੈਨੇਡਾ ਬੁਲਾ ਰਿਹਾ ਮੇਰਾ ਸਵਾਗਤ ਕਰਨ ਵਾਸਤੇ, ਲੰਡਨ ਤੋਂ ਫੋਨ ਆ ਰਹੇ ਨੇ, ਬੋਂਬੇ ਗਿਆ ਸੀ 3 ਦਿਨ ਪਹਿਲੇ, ਉੱਥੇ ਲੋਕਾਂ ਨੇ ਮੈਨੂੰ ਪਲਕਾਂ 'ਤੇ ਬਿਠਾ ਲਿੱਤਾ। ਇਹ ਸਭ ਕੀ ਹੋ ਰਿਹਾ, ਸਭ ਵਾਹਿਗੁਰੂ ਕਰ ਰਿਹਾ, ਇਹ ਪਤਾ ਨਹੀਂ ਕਿਉਂ ਇੰਨਾ ਵੱਡਾ ਮਾਣ ਦੇ ਦਿੱਤਾ ਵਾਹਿਗੁਰੂ ਨੇ, ਸਾਰੀ ਹਿੰਮਤ ਉਹਨੇ ਦਿੱਤੀ ਹੈ ਜੀ, ਸੁੱਖ ਵੀ ਹੋਈ ਦੇ ਰਿਹਾ, ਦੁੱਖ ਵੀ ਹੋਈ ਦੇਗਾ, ਸਾਨੂੰ ਕਬੂਲ ਹੈ ਜੀ, ਜੋ ਹੋ ਰਿਹਾ ਅੱਛਾ ਹੋ ਰਿਹਾ। ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਸ਼ੁਕਰਾਨਾ ਕਰਨਾ ਆਪਣੀ ਤਰਫੋਂ, ਸ਼ਹੀਦ ਭਗਤ ਸਿੰਘ ਸੇਵਾ ਦਲ ਦੀ ਤਰਫੋਂ ਜੀ। ਤੇ ਇੱਕ ਮੈਸੇਜ ਹੋਰ ਦਿਆਣਾ, ਜਿਹੜੇ ਤੁਹਾਡੇ ਲਿਸਨਰ ਨੇ, ਇਹਨਾਂ ਦੇ ਇੰਡੀਆ ਦੇ ਵਿੱਚ ਕੋਈ ਵੀ ਸੱਜਣ ਦਿੱਲੀ ਅਤੇ NCR 'ਚ ਰਹਿੰਦੇ ਹੋਣ, ਉਹਨਾਂ ਨੂੰ 24 ਘੰਟੇ ਕਦੀ ਵੀ ਕਿਸੇ ਵੀ ਚੀਜ਼ ਦੀ ਲੋੜ ਹੈ, ਸੁੱਖ 'ਚ ਦੁੱਖ 'ਚ ਕਿਤੇ ਵੀ ਲੱਗਦਾ ਹੋਏ ਕਿ ਕੋਈ ਕੰਮ ਨਹੀਂ ਕਰ ਸਕਦਾ, ਤੇ ਸ਼ੰਟੀ ਦਾ ਨੰਬਰ ਦਿਓ ਉਹਨੂੰ, 8750674433, ਮੈਂ 24 ਘੰਟੇ ਫੋਨ ਚੁੱਕਾਂਗਾ, 24 ਘੰਟੇ ਉਹਨਾਂ ਦੀ ਸੇਵਾ 'ਚ ਹਾਜ਼ਰ ਹਾਂ, ਉਹਨਾਂ ਦਾ ਕੰਮ ਹੋਏਗਾ, ਉਹਨਾਂ ਨੂੰ ਮੈਸੇਜ ਆਏਗਾ, ਕੰਮ ਹੋ ਗਿਆ ਜੀ, ਆਫਰ ਕਰ ਰਹੇ ਜੀ ਆਪਣੇ ਆਪ ਤੋਂ। ਜਤਿੰਦਰ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ, ਥੈਂਕ ਯੂ ਸੋ ਮਚ, ਤੁਸੀਂ ਸਾਡੇ ਵਾਸਤੇ ਸਮਾਂ ਕੱਢਿਆ ਜੀ, ਥੈਂਕ ਯੂ।